करो अगर उन्हें कतल किया उन्हें चंगा किया, मैं तो मनना भी उन्हें चंगा किया, ठीक है, इन्हों की सजा इवें होनी चाहिए है। हूँ आखिर घरद्या की इज्जत नहीं आई, ठीक है, लड़की तो जो लड़की बजती पिछा माँ प्यो का, माँ प्यो हूँ माँ के भी कतल की सजा लड़की नूं दो तो प्यो के भी कतल दे, क्योंकि उस लाशा बन जाती जिंदा जो अस्सलाम वालेकुम जी। हाँ जी वीवर, की हाल ने जनाब तुहाडे? जनाब मैं तुहाडा भाई अहमद बिलाल बोतला, तो तुसीं मेरे पर यूट्यूब चैनल और फेसबुक पेज ए पी भाई। हाँ जी, आज छोटा जिहा विलॉग है तो विलॉग भी काबिले गौर है। शाम होई खड़ी है, सूरज बिल्कुल थले गया खड़ा है, तो इत्थे आलूआं दी साड़ी जमीन बन गई है, अगली खाद खूद भी पै गई है, तो पट्ठे नूं पानी लाया तो हुण अगे नाल बेहतर साढ़े को, क्योंकि सिर्फ आ थोड़े जे पट्ठे खड़े हैं, उस बाद इन्हों की वारी है, इन्होंने एक पानी और तो खाद की बोरी होर लाने तो ये बिल्कुल फिट हो जाए। थंबनेल तुसीं देख चुके होने ने, तो छोटा जिहा विलॉग बनावण का मतलब यह है कि थोड़ी नसीहत कर लईए या असीं आपदे दिल की गल असी भी शेयर कर सकीए, मतलब हर कोई शेयर कर रहा ना तो असी भी कर सकीए गल शेयर। वो ना एक बादशाह होंदा है, तो मतलब बादशाह की धी होंदी है, ठीक है, वो किसी नाल नस जाती है, तो वह लगते पे होंदे लगते पे होंदे, जिन्हें नसती है ना वो बंदा थोड़ा जिहा मतलब समझदार होंदा है, वो बादशाह दे सिपाहियों दे विचों कोई ना कोई होंदा है, ठीक है, तो वो जदों नस जाती रास्ते च उहदी नार, ठीक है, तो वह जी है ना घोड़ी धोंदे न, वो घोड़ी लगन लगती है, घोड़ी पानी के बह जाती है, तो मतलब वह अगर निकल तो जाते हैं औखे सौखे बच्च बह जाती है, तो वह जिस निकलती है ना बहर तो वह अगों आता है, वह छोर आँदी है भी कोई नहीं, इंदी माँ की भी आदत है, तक इंदी भी आदत है भी पानी च लगन तो बह जाते, वो सोचता है भी यार ये मैं की कर रहा, मतलब घोड़ी की माँ की आदत है ही, तो अगर दी की आदत हो ही है भी वो भी उमें कर रही है, मतलब मैं मेरी जी सवाणी है तो मेरे बच्चे भी इवें करेंगे, ठीक है ना, वो अकलमंद हों लैके पिछा आ जाता है, बादशाह आता है भी आ तू जान तो तेरा काम जाना, ठीक है, समझदारी का मुजहरा। उस तो बाद जी थोड़ा दुख हो रहा है गल कर कि अजकल एक टिकटॉक तो ट्रेंड चलिया हो जैगम का लैबा का, कि उन्होंने किसी ने कतल कर दिता है, उसकी मतलब जैगम की वालदा भी कतल कर दिता है, वह लैपा के अगले मंगेतर ने, ठीक है। हूँ वेखो जी, अगर कोई लड़की बजती है मतलब बाई तो मतलब पिछों पी तीह साल मतलब भी बई साल लैबा की उम्र है, आखिर उस अपने अबू अम्मी के नाल गुजारे हैं, उनके अबू अम्मी की माशरे इज्जत है, रिश्तेदार हैं, बहन भाई हैं, आढ़ी गवाढ़ी हैं, पिंड आले हैं, ठीक है, एक खानदान की इज्जत होंगी है माशरे के बच्चे, यार आओ फलाने खानदान दे, आओ फलाने खानदान दे, तो जो लड़का किसी लड़की नू अमादा करता है कि यार तू निकलना है, मतलब जो लड़की नसती है गलती दोनों की होंगी है, वह नसती क्यों है तो वह नसादा क्यों है, ठीक है, चलो उन्हें गलती की उन्हें नसा जैगम ने नसा लिया उन्होंने मतलब, तो अच्छा नसा लिया, फिर उन्हें मंगेतर पता लग्या, मतलब उन्होंने फिर ना जो नसा लिया, चलो नसन वाली गल तक तो ठीक है, जो नसा लिया फिर उन्होंने टिकटॉक से वीडियो पानी शुरू कर दी, टिकटॉक से वीडियो फिर वो कुछ अं कर रहे हैं, कुछ मतलब अंगूठिया पा रहे निकाह करा रहे हैं, मतलब टिकटॉक से वीडियो गई, वो उनका मंगेतर ने देखी, उन रिश्तेदार ने भड़काया कि यार देख, अगे तो शायद वो माफ़ कर दे, लेकिन जो रिश्तेदार तक गल गई, आढ़ी गवाढ़ियों तक गल गई, उन्होंने उन्होंने जड़ा ना मतलब घेर लिया या उन्होंने थलू चास लाई, उस फैर मार दिते मर गए, ठीक है, हूँ खानदान की पहले इज्जत गई, फिर भी इज्जत गई खानदान की, हूँ वेखो ना माशरे किस बंदे की इज्जत आती है, कोई हूँ लटर जो बंदा आए छोर लैके नस जाए फिर की करना चाहिए, इस गल भी तुम दसो ना, अगर कोई छोर बजती है या कोई छूर बजादा इन भी सजा रखो ना, या फिर एक माँ प्यो न इतनी बेगैरती वाली मौत देनी, ठीक है, अज तक किसी सोचा भी कोई माँ प्यो कोई सोचता भी मेरी धी नसी तो मैं ही मरना, ठीक है, जिंदी धी नस जाती है उनके पिछले यकीन करो जिंदगी अं बन जाती जिमें दोजक बन जाती, मेरा भाई
ਤੁਸੀਂ ਬੜੇ ਬਾਈ ਤੇ ਕਮੈਂਟ ਕਰਦੇ ਨੇ ਉਹਨਾਂ ਨੂੰ ਮਾਰ ਦਿੱਤਾ ਐਂ ਕਰ ਦਿੱਤਾ ਐਂ ਕਰ ਦਿੱਤਾ ਜਿਨ੍ਹਾਂ ਦੀ ਦੀਨ ਨੂੰ ਬਜਾਇਆ ਉਸ ਕਿਉਂ ਬਜਾਇਆ ਆਪਾਂ ਹਰ ਹਰ ਬੰਦਾ ਲੱਗਿਆ ਖੜਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੀ ਹਸਤੀ ਜਿਹੜੀ ਖੁਸ਼ੀ ਹੈ ਹਸਤੀ ਮੁਸਕੁਰਾਉਂਦੇ ਭੈਣ ਐਂ ਆਈ ਉਹਨਾਂ ਜ਼ਿੰਦਗੀ ਤੇ ਬੰਦੇ ਨੇ ਤਬਾਹ ਕਰ ਦਿੱਤੀ ਕਾਤਲ ਨੇ ਕਾਤਲ ਨੂੰ ਮਜਬੂਰ ਕਿਹਨੇ ਕੀਤਾ ਕਾਤਲ ਨੂੰ ਮਜਬੂਰ ਤੁਸਾਂ ਬੰਦਿਆਂ ਨੇ ਕੀਤਾ ਕਿ ਇਹਦਾ ਕਤਲ ਕਰ ਪਹਿਲੀ ਗਲਤੀ ਆਉਂਦੀ ਹੈ ਵੀ ਉਹਨੇ ਬਜਾਇਆ ਕਿਉਂ ਆਖਿਰ ਇਹ ਖਾਨਦਾਨ ਦੀ ਇੱਜ਼ਤ ਹੈ ਇੱਜ਼ਤ ਦੇ ਮਾਮਲੇ 'ਚ ਇੱਜ਼ਤ 'ਚ ਕਿੰਨੀਆਂ ਮੌਤਾਂ ਹੋਈਆਂ ਉਹਨੂੰ ਇੱਕ ਬੰਦਾ ਨਸਾਉਂਦਾ ਉਹਨੂੰ ਪਤਾ ਨਹੀਂ ਵੀ ਯਾਰ ਮੇਰੀ ਮੌਤ ਵੀ ਹੋ ਸਕਦੀ ਅਗਲਾ ਬੰਦਾ ਗਾਰਦ ਕਿਹੜੇ ਹਨ ਕਿਹੜੇ ਨਹੀਂ ਹੈ ਠੀਕ ਆਪਾਂ ਸਾਰੇ ਟ੍ਰੋਲ ਕੀਤੀ ਜਾਂਦੇ ਹਾਂ ਸਿਰਫ ਔਰ ਸਿਰਫ ਕਾਤਲ ਨੂੰ ਆਪਾਂ ਨੂੰ ਇਹ ਕੋਈ ਨਹੀਂ ਉਹਨਾਂ ਦੀ ਗਲਤੀ ਕੋਈ ਨਹੀਂ ਹੁਣ ਆਪਾਂ ਆਪਣੇ ਘਰੀ ਮਾਵਾਂ ਭੈਣਾਂ ਨੂੰ ਕੱਲ੍ਹ ਨੂੰ ਕੋਈ ਨਸਾਲ ਜਾਂਦਾ ਉਹਦਾ ਜ਼ਿੰਮੇਦਾਰ ਕੌਣ ਹੋ ਸੀ ਤੁਹਾਡੇ ਘਰੇ ਵੀ ਮਾਵਾਂ ਭੈਣਾਂ ਮੇਰੇ ਘਰੇ ਵੀ ਮਾਵਾਂ ਭੈਣਾਂ ਕੱਲ੍ਹ ਨੂੰ ਕੋਈ ਖੱਚ ਜਿਹਾ ਬੰਦਾ ਆਉਂਦਾ ਹੈ ਉਹਨੇ ਨਸਾ ਕੇ ਤਾਂ ਲੈ ਕੇ ਵਗ ਜਾਂਦਾ ਫਿਰ ਕੀ ਹਾਲ ਲੈਂਦਾ ਕੀ ਕਰਨਾ ਤੁਸੀਂ ਆਪਦੇ ਘਰਾਂ ਵਾਲੇ ਵੇਖੋ ਠੀਕ ਹੈ ਨਾ ਥੋੜ੍ਹੀ ਜਿਹੀ ਤੁਹਾਨੂੰ ਗੁੱਸਾ ਲੱਗ ਰਹੀ ਹੋਣਾ ਲੇਕਿਨ ਤੁਸੀਂ ਪਹਿਲੇ ਆਪਣੇ ਘਰਾਂ ਵਾਲੇ ਦੇਖੋ ਫਿਰ ਤੁਸੀਂ ਗੱਲ ਕੀਤੀ ਕਰੋ ਅਗਾਂ ਹੁਣ ਉਹਨੇ ਕਤਲ ਕੀਤਾ ਉਹਨੂੰ ਚੰਗਾ ਕੀਤਾ ਮੈਂ ਤਾਂ ਮੰਨਣਾ ਵੀ ਉਹਨੂੰ ਚੰਗਾ ਕੀਤਾ ਠੀਕ ਹੈ ਇਹਨਾਂ ਦੀ ਸਜ਼ਾ ਇਵੇਂ ਹੋਣੀ ਚਾਹੀਦੀ ਹੈ ਹੁਣ ਆਖਿਰ ਘਰਦਿਆਂ ਦੀ ਇੱਜ਼ਤ ਨਹੀਂ ਆਈ ਠੀਕ ਹੈ ਲੜਕੀ ਤੇ ਜਦੋਂ ਲੜਕੀ ਬਚਦੀ ਪਿੱਛੋਂ ਮਾਂ ਪਿਓ ਦਾ ਮਾਂ ਪਿਓ ਹੁਣ ਮਾਂ ਦੇ ਵੀ ਕਤਲ ਦੀ ਸਜ਼ਾ ਲੜਕੀ ਨੂੰ ਦਿਓ ਤੇ ਪਿਓ ਦੇ ਵੀ ਕਤਲ ਦੀ ਕਿਉਂਕਿ ਉਸ ਲਾਸ਼ਾਂ ਬਣ ਜਾਂਦੀਆਂ ਜ਼ਿੰਦਾ ਜਦੋਂ ਜ਼ਿੰਦਾ ਲਾਸ਼ਾਂ ਬਣ ਗਿਆ ਫਿਰ ਸਜ਼ਾ ਲੜਕੀ ਨੂੰ ਮਿਲਣੀ ਚਾਹੀਦੀ ਜਾਂ ਨਹੀਂ ਮਿਲਣੀ ਚਾਹੀਦੀ ਲੜਕੇ ਦਾ ਕੀ ਜਾਣਦਾ ਕੁਝ ਵੀ ਨਹੀਂ ਲੜਕੇ ਦੀ ਤਾਂ ਇੱਜ਼ਤ ਹੁੰਦੀ ਹੈ ਬਸ ਜੀ ਉਹਨੇ ਬੜੀ ਇੱਕ ਬਣ ਜਾਂਦੀ ਟੈਂਸ਼ ਬਣ ਜਾਂਦੀ ਜੇ ਮੈਂ ਉਹਦੀ ਦੀ ਕੱਢ ਲਿਆਂਦੀ ਇਹ ਕੋਈ ਨਹੀਂ ਪਤਾ ਹੁੰਦਾ ਵੀ ਵਿਚਾਰੇ ਮਾਂ ਪਿਓ ਕਿਸੇ ਬਿਰਾਹ ਦੇ ਜਿਸ ਵੇਲੇ ਬਹਿਣ ਨਸਦੀ ਹੈ ਬਿਰਾਹ ਪਤਾ ਨਹੀਂ ਕਿੱਥੇ ਜਾਓ ਉਹਨੂੰ ਸੱਟ ਵੱਜਦੀ ਹੈ ਇਹ ਗੱਲ ਜਿਹੜੇ ਇੱਜ਼ਤਾਂ ਵਾਲੇ ਬੰਦੇ ਹਨ ਨਾ ਉਹਨਾਂ ਨੂੰ ਇਸ ਗੱਲ ਦਾ ਬੜਾ ਪਤਾ ਹੈ ਕਿ ਕਿਸੇ ਦੀ ਦੀ ਬਹਿਣ ਨਸਦੀ ਤਾਂ ਉਹਨਾਂ 'ਤੇ ਕੀ ਹੁੰਦਾ ਵੱਡੇ ਵੱਡੇ ਘਰਾਂ ਨੂੰ ਨਿਭਾ ਕੇ ਲੜਕੀਆਂ ਨੱਸ ਗਈਆਂ ਉਹਨਾਂ ਦੀ ਕੀ ਸਜ਼ਾ ਹੈ ਹੁਣ ਮਾਂ ਵੀ ਮਰ ਜਾਂਦੀ ਪਿਓ ਵੀ ਮਰ ਜਾਂਦਾ ਮਤਲਬ ਉਹ ਜ਼ਿੰਦਾ ਲਾਸ਼ਾਂ ਬਣ ਜਾਂਦੀਆਂ ਉਹਨਾਂ 'ਤੇ ਵੀ ਕੋਈ ਦਫਾ ਲਾਓ ਨਾ ਜਿਹੜੀ ਲੜਕੀ ਬਚਦੀ ਉਹਨੂੰ ਵੀ ਕੋਈ 10 ਸਾਲ ਦੀ ਕੈਦ ਰੱਖੋ ਜਾਂ ਲੜਕੇ ਨੂੰ ਕੋਈ 20 ਸਾਲ ਦੀ ਕੈਦ ਰੱਖੋ ਫਿਰ ਕਾਨੂੰਨ ਬਰਾਬਰ ਹੈ ਠੀਕ ਹੈ ਨਾ ਇਹਦਾ ਕੀ ਮਤਲਬ ਹੋ ਗਿਆ ਵੀ ਉਹ ਨੱਸ ਗਏ ਪਿਛਲਿਆਂ ਨੂੰ ਉਹ ਸਾਰੀ ਉਮਰ ਵਾਸਤੇ ਸਜ਼ਾ 'ਚ ਪਾ ਗਏ ਠੀਕ ਹੈ ਲੜਕੇ ਨੇ ਕੀਤਾ ਉਹਨੇ ਸਹੀ ਕੀਤਾ ਕਿ ਉਹਨੇ ਕਤਲ ਕੀਤਾ ਮਤਲਬ ਕਤਲ ਤਾਂ ਨਹੀਂ ਹੋਣਾ ਚਾਹੀਦਾ ਲੇਕਿਨ ਪਹਿਲੀ ਗੱਲ ਲੜਕੀ ਨੂੰ ਇਹ ਕਰਨਾ ਹੀ ਨਹੀਂ ਚਾਹੀਦਾ ਫਿਰ ਕਿਸੇ ਨੂੰ ਕੋਈ ਬੰਦਾ ਜਜ਼ਬਾਤੀ ਹੁੰਦਾ ਉਹ ਇਨਸਾਨ ਹੀ ਨਹੀਂ ਜਿਹੜਾ ਜਜ਼ਬਾਤੀ ਨਾ ਹੋਵੇ ਠੀਕ ਹੈ ਨਾ ਕੋਈ ਬੰਦਾ ਜਜ਼ਬਾਤੀ ਹੋ ਜਾਂਦਾ ਕੋਈ ਨਹੀਂ ਹੋ ਜਾਂਦਾ ਕੋਈ ਪਚਾ ਜਾਂਦੇ ਨੇ ਕੋਈ ਬੇਗੈਰਤ ਹੁੰਦੇ ਨੇ ਅਜੇ ਵੀ ਪਾਕਿਸਤਾਨ ਦੇ ਵਿੱਚ 80% ਬੰਦੇ ਗੈਰਤ ਵਾਲੇ ਪੈਣ ਜੇ 20% ਬੇਗੈਰਤ ਹੋ ਗਏ ਨਾ ਤਾਂ 80% ਗੈਰਤ ਵਾਲੇ ਵੀ ਬੰਦੇ ਪੈਣ ਵੀਡੀਓ ਤੁਹਾਨੂੰ ਬੁਰੀ ਲੱਗ ਸੀ ਲੇਕਿਨ ਵੀਡੀਓ ਕਾਬਲੇ ਗੌਰ ਹੈ ਠੀਕ ਹੈ ਨਾ ਤੁਹਾਡੇ ਘਰੇ ਵੀ ਮਾਵਾਂ ਭੈਣਾਂ ਮੇਰੇ ਘਰੇ ਵੀ ਮਾਂ ਭੈਣ ਹੈ ਠੀਕ ਹੈ ਇਸ ਗੱਲ ਦਾ ਸਾਰਿਆਂ ਨੂੰ ਇਲਮ ਹੋਣਾ ਚਾਹੀਦਾ ਵੀ ਕਿਸੇ ਦੇ ਹੁਣ ਵੇਖੋ ਕੋਈ ਉੱਥੋਂ ਦਾ ਚੌਧਰੀ ਬੰਦਾ ਕੋਈ ਆਉਂਦਾ ਕੋਈ ਖੋਜਾ ਬੰਦਾ ਉਹਦੀ ਦੇਹ ਲੈ ਕੇ ਨੱਸ ਜਾਂਦਾ ਉਹਦੇ ਵਾਸਤੇ ਕੀ ਸਜ਼ਾ ਚੌਧਰੀ ਤਾਂ ਪੂਰਾ ਖਾਨਦਾਨ ਮਰ ਗਿਆ ਕਿ ਨਹੀਂ ਮਰ ਗਿਆ ਪਿੱਛਾ ਕੀ ਬਚਿਆ ਹੁਣ ਖੋਜਾ ਤਾਂ ਦੀ ਅਯਾਸ਼ੀ ਮਾਰ ਸੀ ਮੁੜ ਉਹ ਉਹਨਾਂ ਵਾਸਤੇ ਵੀ ਸਜ਼ਾ ਹੋਣੀ ਚਾਹੀਦੀ ਨਾ 10-10 ਸਾਲ ਚਸਤਾ ਫਿਰ ਹਕੂਮਤ ਨੂੰ ਗਣੀ ਲੱਗੀ ਖੜੀ ਨਾ ਇਹਨਾਂ ਕਤਲਾਂ ਦੀ ਉਹਨਾਂ ਵਾਸਤੇ ਵੀ 10-10 ਸਾਲ ਦੀ ਸਜ਼ਾ ਹੋਣੀ ਚਾਹੀਦੀ ਠੀਕ ਹੈ ਬਾਕੀ ਵੀਡੀਓ ਲੰਮੀ ਹੋ ਜਾਣੀ ਹੈ ਤਾਂ ਮੈਂ ਇਸ ਟਾਈਮ ਮੈਨੂੰ ਕਾਵਿੜ ਬੜੀ ਚੜੀ ਖੜੀ ਹੈ ਜਿਹੜੀ ਤੁਸੀਂ ਟ੍ਰੋਲ ਕੀਤੀ ਖੜੇ ਨੇ ਵੀ ਉਹ ਟਿਕਟੋਕ 'ਤੇ ਇੱਕੋ ਟ੍ਰੈਂਡ ਚੱਲਿਆ ਖੜਾ ਲੈਬਾ ਮਰ ਗਈ ਜ਼ੈਗਮ ਮਰ ਗਿਆ ਐਂ ਹੋ ਗਿਆ ਐਂ ਹੋ ਗਿਆ ਐਂ ਹੋ ਕੀ ਹੋ ਗਿਆ ਉਹ ਨਾ ਕਰਦਾ ਤਾਂ ਨਾ ਮਰਦੇ ਜਿਹੜਾ ਦਰਖਤ ਆਪਾਂ ਜਿਹੜੀ ਆਪਾਂ ਫਸਲ ਲਾਸ ਹੈ ਉਹੀਓ ਹੀ ਆਪਾਂ ਜਿਹੜਾ ਨਾ ਉਹਦੇ ਤੋਂ ਉਹੀਓ ਹੀ ਫਲ ਆਪਾਂ ਲੱਭਣਾ ਠੀਕ ਹੈ ਆਪਾਂ ਜੇ ਕੋਈ ਕਿੱਕਰ ਲਾਸ ਹੈ ਤਾਂ ਉਹਦੇ ਕੰਡੇ ਲੱਭਣੇ ਹਨ ਠੀਕ ਹੈ ਜੇ ਆਪਾਂ ਕੋਈ ਸੇਬ ਲਾਸ ਹੈ ਸੇਬ ਦਾ ਬੂਟਾ ਲਾਸ ਹੈ ਤਾਂ ਉਹਨੂੰ ਆਪਾਂ ਨੂੰ ਸੇਬ ਲੱਭਣੇ ਜੋ ਆਪਾਂ ਫਲ ਮਤਲਬ ਲਾਸ ਹਨ ਦਰਖਤ ਜੋ ਆਪਾਂ ਫਲ ਆਪਾਂ ਨੂੰ ਨਸੀਬ ਹੋ ਸੀ ਠੀਕ ਹੈ ਗੱਲ ਨੂੰ ਜ਼ਰਾ ਅੱਜ ਦਾ ਛੋਟਾ ਜਿਹਾ ਵਲੌਗ ਬਣਾਉਣ ਦਾ ਮੇਰਾ ਮਤਲਬ ਇਹ ਹੀ ਆ ਕਿ ਤੁਹਾਨੂੰ ਥੋੜ੍ਹਾ ਜਿਹਾ ਸਮਝਾ ਸਕਾਂ ਵੀ ਤੁਹਾਡੇ ਘਰ ਵੀ ਮਾਵਾਂ ਭੈਣਾਂ ਅਸੀਂ ਨਾ ਇਹ ਇਸ਼ਕ ਮਸ਼ੂਕੀ ਦੇ ਚੱਕਰ ਨੂੰ ਇਤਨਾ ਨਾ ਚੁੱਕਿਆ ਕਰੋ ਕਿ ਬੰਦਾ ਅਗਲਾ ਮਜਬੂਰ ਹੋ ਜਾਵੇ ਵੀਡੀਓ ਬਣਾਉਣ ਵਾਸਤੇ ਤੁਸੀਂ ਪਤਾ ਨਹੀਂ ਤੁਹਾਡੀ ਗੈਰਤ ਮਰ ਗਈ ਜਾਂ ਕੀ ਸਿਸਟਮ ਹੋ ਗਿਆ ਉਹ ਕਿਸੇ ਨਸਾਲ ਜਾਂਦਾ ਹੈ ਜੀ ਉਹ ਤਾਂ ਹੀ ਰਾਂਝੇ ਦਾ ਪਿਆਰ ਹੋ ਗਿਆ ਉਹ ਤਾਂ ਹੀ ਹੋ ਗਿਆ ਉਹ ਤਾਂ ਹੀ ਹੋ ਗਿਆ ਮੈਨੂੰ ਖੁਦ ਨੂੰ ਰੋਣਾ ਆ ਰਿਹਾ ਕਿ ਕਿਸੇ ਦੀ ਦੀ ਬਣ ਜਾਂਦੀ ਹੈ ਤੁਹਾਡੇ ਰੰਗੀ ਮੀਡੀਆ ਪਾਉਂਦੀ ਹੈ ਉਹ ਜੀ ਇਧਰਲਾ ਕੈਮਰਾ ਲੈ ਕੇ ਆ ਜਾਂਦਾ ਇਧਰਲਾ ਕੈਮਰਾ ਲੈ ਕੇ ਆ ਜਾਂਦਾ ਜੀ ਉਹ ਮਰ ਗਿਆ ਉਹ ਮਰ ਗਿਆ ਲੇਕਿਨ ਆਹਦੇ ਬਾਰੇ ਕੋਈ ਵੀ ਨਹੀਂ ਸੋਚਦਾ ਬਾਕੀ ਜਨਾਬ ਗੱਲ ਨੂੰ ਗੌਰ ਕਰਿਆ ਠੀਕ ਹੈ ਅਤੇ ਆਪਣੇ ਬਾਣੀ ਦਾ ਇਜਾਜ਼ਤ ਅੱਲਾ ਨਿਗਹਿਬਾਨ ਖੁਸ਼ ਰਹੋ ਆਬਾਦ ਰਹੋ ਅਤੇ ਬੇਗੈਰਤ ਨਾ ਬਣੋ ਇੱਕ ਦਿਨ ਦੀ ਜਿਹੜੀ ਹੈ ਨਾ ਉਹ ਆਉਂਦੇ ਬੇਗੈਰਤ ਦੀ 100 ਦਿਨ ਦੀ ਜ਼ਿੰਦਗੀ ਅਤੇ ਗੈਰਤ ਵਾਲੇ ਦੀ 1 ਦਿਨ ਦੀ ਜ਼ਿੰਦਗੀ ਉਹ ਬਰਾਬਰ ਹੁੰਦੀ ਹੈ ਠੀਕ ਹੈ ਅਤੇ ਬਾਕੀ ਲਵ ਯੂ ਹੋ ਗਿਆ ਸਬਸਕ੍ਰਾਈਬ ਜ਼ਰੂਰ ਕਰ ਲਵੇ ਅੱਲਾ